ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਸੀਵਰੇਜ ਸਾਫ਼ ਕਰਦੇ ਹੋਏ ਬੀਤੇ ਦਿਨੀ ਸੀਵਰੇਜ ਵਿੱਚ ਡਿੱਗਣ ਨਾਲ ਇੱਕ ਪੁਲਿਸ ਅਧਿਕਾਰੀ ਸਮੇਤ 3 ਲੋਕਾਂ ਦੀ ਗੈਸ ਚੜ੍ਹਨ ਨਾਲ ਮੌਤ ਹੋ ਗਈ ਸੀ, ਜਦਕਿ ਚੌਥੇ ਵਿਅਕਤੀ ਦੀ ਹਾਲਤ ਗੰਭੀਰ ਬਣੀ ਹੋਈ ਸੀ, ਜਿਸ ਨੂੰ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ। ਅੱਜ ਉਸ ਚੌਥੇ ਵਿਅਕਤੀ ਦੀ ਵੀ ਇਲਾਜ ਦੌਰਾਨ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ। ਜ਼ਿਕਰਯੋਗ ਹੈ ਕਿ ਪੁਲਿਸ ਲਾਈਨ ਦੇ ਸਾਹਮਣੇ ਮ੍ਰਿਤਕ 4 ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਕਿਹਾ ਕਿ ਸੀਵਰੇਜ ਸਾਫ਼ ਕਰਨ ਦੇ ਲਈ ਬਕਾਇਦਾ ਸਿਲੰਡਰ ਅਤੇ ਮਾਸਕ ਦਾ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਇੱਕ ਸੁਪਰਵਾਈਜ਼ਰ ਦੀ ਡਿਊਟੀ ਲਗਾਈ ਜਾਂਦੀ ਹੈ ਜੋ ਸਫਾਈ ਕਰ ਰਹੇ ਲੋਕਾਂ ਦੀ ਦੇਖਭਾਲ ਕਰਦਾ ਹੈ। ਉਹਨਾਂ ਕਿਹਾ ਕਿ ਇਹਨਾਂ 4 ਮੌਤਾਂ ਦੇ ਜ਼ਿੰਮੇਵਾਰ ਵਿਅਕਤੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਵਿਅਕਤੀ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਦੁਬਾਰਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਜਦੋਂ ਇਸ ਮਾਮਲੇ ਬਾਰੇ ਐਸਐਸਪੀ ਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਹੈ ਅਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਏਗੀ। ਉਹਨਾਂ ਕਿਹਾ ਕਿ ਪੁਲਿਸ ਮੁਲਾਜ਼ਮ ਆਪਣੀ ਮਰਜ਼ੀ ਨਾਲ ਇੱਕ ਦਿਨ ਦੀ ਤਨਖਾਹ ਕਟਵਾਏਗਾ ਅਤੇ ਜੋ ਪੈਸਾ ਇਕੱਠਾ ਕੀਤਾ ਜਾਏਗਾ ਉਹ ਮ੍ਰਿਤਕ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤਾ ਜਾਏਗਾ। ਛੋਟੇ ਬੱਚੇ ਨੇ ਯਾਰ। ਕੀ ਹੋਇਆ ਕੀ ਸੀ ਕੱਲ, ਕੀ ਹੋਇਆ ਸੀ? ਚਾਰ ਦਿਨਾਂ ਦੀ ਮੌਤ ਹੋ ਗਈ ਹੈ। ਰੋਟੀ ਖਾਣ ਆਏ ਸੀ। ਤੁਹਾਡੇ ਕੌਣ ਲੱਗਦੇ ਸੀ ਉਹਨਾਂ ਵਿੱਚੋਂ? ਕੀ ਨਾਮ ਸੀ ਉਹਨਾਂ ਦਾ? ਕੀ ਨਾਮ ਸੀ ਉਹਨਾਂ ਦਾ? ਰਵੀ ਨਾਮ ਸੀਗੇ। 1 ਵਜੇ ਆਏ ਖਾਣਾ ਖਾਣ ਵਾਸਤੇ, ਉਹਦੇ ਬਾਅਦ ਦੁਬਾਰਾ ਘਰੇ ਨਹੀਂ ਬੜੇ ਆ ਕੇ। ਇਹ ਮੇਰੇ ਡੈਡੀ ਹੈ। ਸਾਡਾ ਮਾਮਲਾ ਇਹ ਹੈ ਜੀ, ਜਿਹੜੇ ਕੱਲ 4 ਪਹਿਲਾਂ ਦੇ 3 ਐਕਸਪਾਇਰ ਹੋਏ ਸੀ। 3 ਬੰਦੇ ਐਕਸਪਾਇਰ ਹੋਏ ਸੀ, ਚੌਥੇ ਦੀ ਡੈਥ ਹੋ ਚੁੱਕੀ ਹੈ। ਉਹ ਹੋ ਗਈ ਚੱਲ। ਇੱਕ ਬੰਦਾ ਸਾਡਾ ਰਵੀ ਕੁਮਾਰ ਮੁੰਡਾ, ਰਵੀ ਕੁਮਾਰ ਦੀ ਜਿਹੜੀ ਡੈਥ ਹੋ ਗਈ ਸੀ ਉਹਨੂੰ ਬਚਾਉਂਦਾ ਹੋਇਆ ਗੰਗਾਨਗਰ ਦਾ ਉਹਦਾ ਰਿਸ਼ਤੇਦਾਰ ਦੀ ਡੈਥ ਹੋ ਗਈ। ਔਨ ਦਾ ਸਪੌਟ ਇੱਕ ਪੁਲਿਸ ਮੁਲਾਜ਼ਮ ਦੀ ਡੈਥ ਹੋ ਗਈ ਸੀ। ਜਿਹੜਾ ਰਵੀ ਕੁਮਾਰ ਨਾਲ ਕੰਮ ਕਰ ਰਿਹਾ ਸੀ ਲੜਕਾ, ਉਹ ਕੱਲ ਬਚ ਗਿਆ ਸੀ, ਪਰ ਉਹ ਹੁਣੇ ਖਬਰ ਆਈ ਕਿ ਉਹਦੀ ਡੈਥ ਹੋ ਚੁੱਕੀ ਹੈ। ਸਾਡੀ ਮੇਨ ਡਿਮਾਂਡ ਹੈ ਵੀ ਜਿਹੜੇ 4 ਬੰਦੇ ਦਾ ਕਾਤਲ ਆ ਜਿਹਨੇ ਇਹਨਾਂ ਨੂੰ ਸੀਵਰੇਜ ਦੇ ਵਿੱਚ ਵਾੜਿਆ, ਜਿਹਦੀ ਅਥਾਰਟੀ ਨਾਲੇ ਵੜੇ, ਉਹਨੇ ਬਿਨਾਂ ਮਾਸਕ ਤੋਂ, ਬਿਨਾਂ ਆਕਸੀਜਨ ਤੋਂ ਤੇ ਬਿਨਾਂ ਕਿਸੇ ਪ੍ਰੋਟੈਕਸ਼ਨ ਤੋਂ ਇੰਨੀ ਗਰਮੀ ਦੇ ਵਿੱਚ ਇੰਨੇ ਡੂੰਘੇ ਸੀਵਰ 'ਚ ਵਾੜਿਆ। ਸੁਪਰੀਮ ਕੋਰਟ ਦੇ ਆਰਡਰ ਦੇ ਅਨੁਸਾਰ ਬਿਨਾਂ ਮਾਸਕ ਤੋਂ ਤੇ ਬਿਨਾਂ ਉਹਦੇ ਸਿਕਿਉਰਿਟੀ ਤੋਂ ਤੇ ਇੱਕ ਸੁਪਰਵਾਈਜ਼ਰ ਹੋਣਾ ਚਾਹੀਦਾ ਜਿਹੜਾ ਉਹਨਾਂ ਦਾ ਧਿਆਨ ਰੱਖੇ। ਉਹ ਧਿਆਨ ਇਹ ਰੱਖੂਗਾ ਵੀ ਅੰਦਰ ਕੋਈ ਬੰਦੇ ਸੁਰੱਖਿਅਤ ਨੇ, ਕਿਸੇ ਨਾਲ ਗਲਤ ਨਹੀਂ ਹੋ ਰਿਹਾ। ਪਰ ਇਹਨਾਂ ਨੇ ਬਿਨਾਂ ਸੇਫਟੀ ਤੋਂ ਉਤਾਰੇ ਤੇ 4 ਬੰਦਿਆਂ ਦੀ ਮੌਤ ਦਾ ਜ਼ਿੰਮੇਦਾਰ ਉਹ ਬੰਦਾ ਜਿਹਨੇ ਇਹਨਾਂ ਨੂੰ ਉਤਾਰਿਆ। ਸਾਡੀ ਧਰਨਾ ਜਿਸ ਕਰਕੇ ਲੱਗਿਆ ਸੀ ਐਸਐਸਪੀ ਫਿਰੋਜ਼ਪੁਰ ਪ੍ਰੀਤਮ ਸਿੰਘ ਜੀ ਨੂੰ, ਸਾਡੀ ਡਿਮਾਂਡ ਇਹੀ ਸੀ ਵੀ ਸਭ ਤੋਂ ਪਹਿਲਾਂ ਤਾਂ ਉਹਦੇ ਤੇ ਕਾਰਵਾਈ ਕੀਤੀ ਜਾਵੇ। ਫਿਰ ਇਹ ਲੜਕਾ ਇਕੱਲਾ ਸੀ, ਕੋਈ ਭਰਾ ਨਹੀਂ, ਕੁਛ ਨਹੀਂ, 3 ਬੱਚੇ ਆ, 4 ਭੈਣਾਂ ਦਾ ਇਕੱਲਾ ਭਰਾ। ਇਹ ਮੂੰਹ 'ਚ ਰੋਟੀ ਪਾਈ ਆ, ਬੱਚਿਆਂ ਦੀ ਨੌਕਰੀ ਮਿਲੇ ਇਹਨਾਂ ਨੂੰ। ਉਹ ਕਹਿੰਦੇ ਕਿ ਜਿਹੜੀ ਸਾਡੀ ਮੁਲਾਜ਼ਮਾਂ ਦੀ ਇੱਕ ਦਿਨ ਦੀ ਤਨਖਾਹ ਬਿਲਕੁਲ ਜੀ, ਬਿਲਕੁਲ ਕਹਿ ਰਹੇ ਆ। ਹਾਂ, ਉਹਦੇ ਬਾਰੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਤੇ ਅਸੀਂ ਇਸ ਗੱਲ ਨੂੰ ਸਹਿਮਤ ਵੀ ਹਾਂ। ਪਰ ਸਾਡਾ ਮੇਨ ਧਰਨਾ ਦੁਬਾਰੇ ਫੇਰ ਲੱਗੂਗਾ ਜੇਕਰ ਉਸ ਬੰਦੇ ਖਿਲਾਫ ਧਾਰਾ 302 ਨਹੀਂ ਲੱਗੀ, ਜਿਹੜਾ ਇਹਨਾਂ 4 ਮੌਤਾਂ ਦੀ ਬੰਦਾ ਦਾ ਜ਼ਿੰਮੇਦਾਰ ਆ, ਜਿਹਨੇ ਉਹਨਾਂ ਨੂੰ ਸੀਵਰ 'ਚ ਉਤਾਰਿਆ। ਕੀ ਨਾਮ ਹੈ ਤੁਹਾਡਾ? ਮੇਰਾ ਅਸ਼ੋਕ ਕੁਮਾਰ ਜੀ, ਮੁਕਤਸਰ ਤੋਂ, ਪ੍ਰਧਾਨ ਵਾਲਮੀਕ ਸਭਾ ਮੁਕਤਸਰ। ਕੀ ਸਰ ਤੁਸੀਂ ਕਹਿ ਰਹੇ ਹੋ ਕਿ ਧਰਨਾ? ਜਿਸ ਤਰ੍ਹਾਂ ਕੱਲ ਵੀ ਗੱਲ ਹੋਈ ਹੈਗੀ ਸੀ, ਕੱਲ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ। ਬਹੁਤ ਮਾੜਾ ਹੋਇਆ ਜਿਹੜਾ ਕੁਝ ਵੀ ਹੋਇਆ ਹੈਗਾ, ਔਰ ਕੱਲ ਵੀ ਅਸੀਂ ਇਹ ਕਿਹਾ ਹੈਗਾ ਸੀ ਕਿ ਇਹਨਾਂ ਦੀ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ। ਸਾਡਾ ਇਨਸਾਨੀਅਤ ਦੇ ਤੌਰ ਤੇ ਵੀ ਫਰਜ਼ ਬਣਦਾ ਹੈਗਾ। ਅੱਜ ਸਵੇਰੇ ਅਸੀਂ ਡਿਸਾਈਡ ਇਹ ਕੀਤਾ ਹੈ ਡਿਸਟ੍ਰਿਕਟ ਵੱਲੋਂ ਕਿ ਸਾਰੇ ਆਪਣੀ ਇੱਕ ਦਿਨ ਦੀ ਤਨਖਾਹ ਜਿਹੜੀ ਹੈਗੀ ਹੈ ਉਹ ਕਟਾਉਣਗੇ ਆਪਣੀ ਮਰਜ਼ੀ ਨਾਲ। ਉਹਦੇ ਤੋਂ ਜਿਹੜਾ ਵੀ ਪੈਸਾ ਆਏਗਾ ਅਸੀਂ ਇਹਨਾਂ ਦੀ ਮਦਦ ਕਰਾਂਗੇ। ਕਿ ਸਾਰੇ ਮੁਲਾਜ਼ਮ ਤੇ ਸਾਰੇ ਅਧਿਕਾਰੀ, ਜਿਹੜਾ ਸਾਡਾ ਕਾਂਸਟੇਬਲ ਹੈਗਾ ਉਹਦਾ ਤਾਂ ਰੂਲਸ ਦੇ ਹਿਸਾਬ ਨਾਲ ਉਹਦਾ ਹੋਣਾ ਹੀ ਹੋਣਾ ਹੈਗਾ। ਜਿਹੜੇ ਪ੍ਰਾਈਵੇਟ ਬੰਦੇ ਹੈਗੇ ਨੇ, ਮੈਂ ਪ੍ਰਾਈਵੇਟ ਬੰਦਿਆਂ ਦੀ ਗੱਲ ਕਰ ਰਿਹਾ ਹਾਂ ਜੀ, ਕਿ ਉਹ ਵੀ ਸਾਡਾ ਫਰਜ਼ ਬਣਦਾ ਹੈ। ਗਰੀਬ ਆਦਮੀ ਹੈਗੇ ਨੇ, ਸਾਡਾ ਫਰਜ਼ ਬਣਦਾ ਹੈ ਕਿ ਸਾਰੇ ਜਿੰਨੇ ਵੀ ਅਧਿਕਾਰੀ ਆ ਮੁਲਾਜ਼ਮ ਉਹ ਆਪਣੀ ਇੱਕ ਦਿਨ ਦੀ ਜਿਹੜੀ ਹੈ। ਹਾਂ, ਇਹ ਅਜੇ ਅਸੀਂ ਮੈਸੇਜ ਦਿੱਤਾ ਹੈਗਾ ਜੀ, ਡਿਸਾਈਡ ਆਲਮੋਸਟ ਹੋ ਹੀ ਗਿਆ ਹੈਗਾ, ਡਿਸਾਈਡ ਹੋ ਗਿਆ ਹੈਗਾ। ਉਹ ਅਗਲੀ ਤਨਖਾਹ ਜਿਹੜੀ ਆਏਗੀ ਉਹਦੇ ਤੋਂ ਅਸੀਂ ਦੇਵਾਂਗੇ। ਹਾਂਜੀ। ਫਿਰੋਜ਼ਪੁਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ATV ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।